ਕੁਝ ਗੱਲਾਂ ਕਰੀਏ ਕੁਝ ਗੱਲਾਂ ਕਰੀਏ ਸੁੱਖੀ ਦੇ ਨਾਲ And welcome back. Sher-E-Punjab AM600, your favorite news talk station. ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦੇ ਹਾਂ ਅੱਜ ਦੇ ਸ਼ੋਅ ਦੇ ਵਿੱਚ। ਸੋ ਜਿਵੇਂ ਪਿਛਲੇ ਘੰਟੇ ਦੇ ਸ਼ੋਅ ਦੇ ਸ਼ੁਰੂਆਤ 'ਚ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਤੁਹਾਨੂੰ ਵਾਅਦਾ ਕੀਤਾ ਸੀ ਕਿ ਅੱਜ ਸਾਡੇ ਸਟੂਡੀਓ ਦੇ ਵਿੱਚ ਇੱਕ ਖਾਸ ਮਹਿਮਾਨ ਪਹੁੰਚਣ ਲੱਗੇ ਹਾਂ ਅਤੇ ਅਸੀਂ ਜਿਹੜੀ ਇਹਨਾਂ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ। ਜਿਹੜੇ ਸਾਡੀ ਇੱਕ ਅਲਾਰਮਿੰਗ ਚੀਜ਼ ਹੈਗੀ ਆ ਸਾਡੇ ਖਾਸ ਕਰਕੇ ਸਰੀ ਦੇ ਵਿੱਚ, ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਜਿਹੜੀ ਸਾਡੀ ਵੇਟਿੰਗ ਹੈਗੀ ਆ, ਜਿਹੜਾ ਉੱਥੇ ਕ੍ਰਿਟੀਕਲ ਕੇਅਰ ਪ੍ਰੋਬਲਮਸ ਪੈ ਰਹੀਆਂ ਆ, ਖਾਸ ਕਰਕੇ ਜਿਹੜੇ ਪੇਸ਼ੈਂਟਸ ਆਉਂਦੇ ਹਨ ਜਿਨ੍ਹਾਂ ਨੂੰ ਹਾਇਰ ਲੈਵਲ ਕੇਅਰ ਜਾਂ ਫਿਰ ਲਾਈਫ ਸੇਵਿੰਗ ਟੈਕਨੀਕਸ ਦੀ ਲੋੜ ਹੈਗੀ ਆ। ਸੋ ਜਿੱਦਾਂ ਆਪਾਂ ਜਾਣਦੇ, ਜਿੱਦਾਂ ਆਪਾਂ ਗੱਲ ਵੀ ਕੀਤੀ ਆ ਅਤੇ ਤੁਹਾਡੇ ਕੋਲ ਬਹੁਤ ਸਾਰੇ ਕਾਲਸ ਆਏ ਆ ਕਿ ਸਰੀ ਦੀ ਪਾਪੂਲੇਸ਼ਨ ਆਪਾਂ ਨੂੰ ਪਤਾ ਕਿ ਬਹੁਤ ਵੱਧ ਰਹੀ ਆ। ਤਕਰੀਬਨ 1500 ਰੈਜ਼ੀਡੈਂਟਸ ਜਿਹੜੇ ਮਹੀਨੇ ਬਾਅਦ ਸਰੀ ਨੂੰ ਮੂਵ ਹੁੰਦੇ ਆ, ਬਾਹਰੋਂ ਆਉਂਦੇ ਆ, ਨੇੜੇ ਤੇੜੇ ਮੂਵ ਹੁੰਦੇ ਆ। ਅਤੇ ਆਪਾਂ ਜਾਣਦੇ ਕਿ ਜਿਹੜੀ ਵੈਂਕੂਵਰ ਦੀ ਪਾਪੂਲੇਸ਼ਨ ਹੈ ਇਹਦੇ ਨਾਲੋਂ ਵੀ ਵੱਧ ਕੇ ਸਰੀ ਦੇ ਵਿੱਚ ਹੋਣੀ ਆ ਕੁਛ ਆਉਣ ਵਾਲੇ ਸਮੇਂ ਦੇ ਵਿੱਚ। ਸੋ ਅੱਜ ਵਿਸ਼ੇਸ਼ ਤੌਰ 'ਤੇ ਸਾਡੇ ਨਾਲ ਸਰੀ ਮੈਮੋਰੀਅਲ ਤੋਂ ਐਮਰਜੈਂਸੀ ਫਿਜ਼ੀਸ਼ੀਅਨ ਪਹੁੰਚੇ ਹੋਏ ਹੈਗੇ ਆ। ਬਹੁਤ ਸਾਰਾ ਤਜਰਬਾ ਇਹਨਾਂ ਦਾ ਹੈਗਾ ਇਸ ਮੈਡੀਕਲ ਫੀਲਡ ਦੇ ਵਿੱਚ। 10 ਸਾਲ ਹੋ ਗਏ ਇਹਨਾਂ ਨੂੰ ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਕੰਮ ਕਰਦਿਆਂ ਨੂੰ, ਫਰੰਟ ਲਾਈਨਸ ਦੇ ਵਿੱਚ। ਨਾਲ ਦੀ ਨਾਲ ਇਹ ਚੇਅਰਮੈਨ ਵੀ ਹੈਗੇ ਆ, ਵਾਲੰਟੀਅਰ ਟਾਈਮ ਕਰਦੇ ਆ ਇਹ ਐਡਵਾਈਜ਼ਰੀ ਬੋਰਡ ਫॉर द Surrey Hospitals Foundation, ਅਤੇ ਅਸਿਸਟੈਂਟ ਪ੍ਰੋਫੈਸਰ ਵੀ ਹੈਗੇ ਆ UBC ਦੇ ਵਿੱਚ ਆਫ ਐਮਰਜੈਂਸੀ ਮੈਡੀਸਨ ਐਂਡ ਕ੍ਰਿਟੀਕਲ ਕੇਅਰ। ਸੋ ਬਾਹਲੇ ਦੇਰ ਨਾਲ ਲਾਉਂਦੇ ਹੋਏ ਆਓ ਆਪਾਂ ਰਲ ਕੇ ਸਵਾਗਤ ਕਰੀਏ ਡਾਕਟਰ ਰਣਦੀਪ, ਆਲਸੋ ਨੋਨ ਐਜ਼ ਰੈਂਡੀ ਗਿੱਲ। ਰੈਂਡੀ, ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ ਰੈਂਡੀ, ਧੰਨਵਾਦ ਤੁਸੀਂ ਟਾਈਮ ਕੱਢ ਕੇ ਅੱਜ ਸਾਡੇ ਨਾਲ ਇੱਥੇ ਪਹੁੰਚੇ। ਮੈਨੂੰ ਪਤਾ ਯੂ ਜਸਟ ਗॉट ਆਫ ਅ ਫਲਾਈਟ ਐਂਡ ਤੁਸੀਂ ਸਿੱਧੇ ਸਾਡੇ ਕੋਲ ਇੱਥੇ ਆਏ ਆ। ਰੈਂਡੀ, ਪਹਿਲੀ ਗੱਲ ਤਾਂ ਥੋੜ੍ਹਾ ਜਿਹਾ ਆਪਣੀ ਜਿਹੜੀ ਬੈਕਗਰਾਊਂਡ ਬਾਰੇ ਥੋੜ੍ਹਾ ਜਿਹਾ ਦੱਸੋ। ਮੈਨੂੰ ਪਤਾ 10 ਸਾਲ ਹੋ ਗਏ ਤੁਹਾਨੂੰ ਸਰੀ ਮੈਮੋਰੀਅਲ ਹਸਪੀਟਲ 'ਚ ਕੰਮ ਕਰਦਿਆਂ ਨੂੰ, ਪਰ ਮੈਨੂੰ ਪਤਾ ਜਿਹੜੀ ਤੁਹਾਡੀ ਪੜ੍ਹਾਈ ਹੋਈ ਸੀਗੀ ਤੁਸੀਂ USA ਦੇ ਵਿੱਚ ਵੀ ਪ੍ਰੈਕਟਿਸ ਕੀਤਾ ਅਤੇ ਹੰਗਰੀ ਦੇ ਵਿੱਚ ਤੁਸੀਂ ਮੈਡੀਕਲ ਸਕੂਲ ਦੇ ਵਿੱਚ ਗਏ ਸੀਗੇ। Oh, that's right. That was a long time ago. ਜੀ ਜੀ ਜੀ। Yeah, that was at the age of 17. 17, 18, right? 18, couple years in Hungary, and then transferred to one of the to St. George's University, and then I finished my training in New York, and then and in Baltimore. So I did emergency medicine for in New York, and then I did critical care, neurocritical care at Johns Hopkins in Baltimore, and then I came back. Now that would be 2012. I was in New York at Columbia University doing both. Wow. And then we had an unfortunate situation. My mom got sick. Cancer is in our family, so so I made the decision to move back and be a part of the community and be the fabric of the community back again, and be a part of take care of the family. Brilliant. And ਹੈਰਾਨਗੀ ਵਾਲੀ ਇਹ ਗੱਲ ਹੈ ਕਿ ਤੁਹਾਡਾ ਜਨਮ ਜਿਹੜਾ ਹੋਇਆ ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਹੋਇਆ ਅਤੇ ਕੰਮ ਵੀ ਤੁਸੀਂ ਉੱਥੇ ਕਰਦੇ ਆ। ਤੇ ਮਰਨਾ ਹੀ ਉੱਥੇ ਆ। ਚੱਲ ਮਨ ਦੀ ਗੱਲਾਂ ਆਪਾਂ ਨਹੀਂ ਕਰੀਏ। Ironic with this topic that we have today too. But definitely, so it's good to be working in your roots, because ਮੈਨੂੰ ਲੱਗਦਾ ਤੁਸੀਂ ਸਰੀ ਦੇ ਖਾਸ ਕਰਕੇ ਜਿਹੜੇ ਸਾਡੀ ਜਿਹੜੀ ਸਿਸਟਮਸ ਆ ਨਾ ਉਹਨਾਂ ਨਾਲ ਕਾਫੀ ਤੁਸੀਂ ਜੁੜੇ ਹੋਏ ਆ। ਸੋ ਇਹ ਥੋੜ੍ਹੀ ਜਿਹੀ ਜਾਣਕਾਰੀ ਸੀਗੀ ਡਾਕਟਰ ਰਣਦੀਪ ਰੈਂਡੀ ਗਿੱਲ ਬਾਰੇ। ਸੋ ਜੇ ਅਸੀਂ ਗੱਲ ਕਰਦੇ ਹਾਂ ਕੁਛ ਪਿਛਲੇ 10 ਸਾਲਾਂ ਦੇ ਵਿੱਚ ਕੀ ਤੁਸੀਂ ਚੇਂਜਸ ਸਰੀ ਦੇ ਹੈਲਥ ਕੇਅਰ ਸਿਸਟਮ ਦੇ ਵਿੱਚ ਵੇਖੀਆਂ ਜਿਹਦੇ ਕਾਰਨ ਤੁਹਾਨੂੰ ਲੱਗਦਾ ਹੈ ਕਿ ਇਟਸ ਵੈਰੀ ਅਲਾਰਮਿੰਗ ਦੈਟ ਯੂ ਰੀਅਲੀ ਕੰਸਰਨਡ, ਜਿਹਦੇ ਕਰਕੇ ਤੁਸੀਂ ਜਿਹੜੀ ਇੱਕ ਰੈਲੀ ਵੀ ਕਰਨ ਜਾ ਰਹੇ ਹੋ ਉਹਦੇ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਬਟ ਜਿਹੜਾ ਹੁਣ ਤੁਹਾਨੂੰ ਲੱਗਦਾ ਵੀ ਤੁਹਾਨੂੰ ਕਮਿਊਨਿਟੀ ਦਾ ਸਾਥ ਚਾਹੀਦਾ ਹੈ, ਯੂ ਨੀਡ ਦਮ ਟੂ ਬੀ ਵੋਇਸਿਸ ਬਿਹਾਈਂਡ ਐਵਰੀਥਿੰਗ ਦੈਟ ਯੂ ਆਰ ਐਡਵੋਕੇਟਿੰਗ ਫॉर। ਇਹ ਜਿਹੜੀ ਆਪਣੀ ਕਮਿਊਨਿਟੀ ਹੈਗੀ ਹੈ ਅਤੇ ਉਹਨਾਂ ਨੂੰ ਜਿਹੜੇ ਕੰਸਰਨਸ ਐਂਡ ਜਿਹੜੇ ਕ੍ਰਿਟੀਕਲ ਕ੍ਰਾਈਸਿਸ ਹੈ ਉਹਨਾਂ ਨੂੰ ਤਾਂ ਪਤਾ ਤਾਂ ਹੈਗਾ, ਬਿਕਾਜ਼ ਦੇ ਲਿਵ ਇਟ, ਦੇ ਸੀ ਇਟ, ਰਾਈਟ। ਉੱਥੇ ਹਸਪੀਟਲ ਆਉਂਦੇ ਆ, ਵੇਟ ਟਾਈਮਸ ਹੈਗੀਆਂ। ਆਪਣੇ ਜਿਹੜੇ ਆਪਣੇ ਮੋਸਟ ਕ੍ਰਿਟੀਕਲ ਪੇਸ਼ੈਂਟ ਹੁੰਦੇ ਆ ਜਿਹਨਾਂ ਨੂੰ ਹਾਰਟ ਅਟੈਕ, ਸਟਰੋਕ, ਟਰਾਮਾ ਹੈਗਾ, ਉਹਨਾਂ ਨੂੰ ਸਾਰਿਆਂ ਨੂੰ ਸਰੀ ਤੋਂ ਛੱਡ ਕੇ ਹੋਰ ਹਸਪਤਾਲ ਜਾਣਾ ਪੈਂਦਾ। ਸੋ ਜਦੋਂ ਮੈਂ ਕੋਲੰਬੀਆ ਦਾ ਕੰਮ ਕਰਦਾ ਸੀਗਾ ਨਿਊਯਾਰਕ ਦੇ ਵਿੱਚ, ਉਦੋਂ ਸਾਨੂੰ ਵੈਲ ਓਇਲਡ ਮਸ਼ੀਨ 100% ਸਾਰੇ ਸਰਵਿਸਿਜ਼ ਆਪਣੇ ਕੋਲ ਹੱਥ ਦੇ ਵਿੱਚ ਸੀਗੇ। ਸੋ ਜਦੋਂ ਮੈਂ 2012 ਦੇ ਵਿੱਚ ਆਇਆ ਸੀਗਾ, ਉਦੋਂ ਨਿਊ ਹਸਪੀਟਲ ਦੇ ਵਿੱਚ ਟ੍ਰਾਂਜ਼ੀਸ਼ਨ ਹੋਈ ਸੀ 2013 ਦੇ ਵਿੱਚ। ਐਂਡ ਮੈਨੂੰ ਲੱਗਿਆ ਸੀਗਾ that this is just how healthcare is in Canada, that ਆਪਾਂ ਨੂੰ ਟ੍ਰਾਂਸਫਰ ਕਰਨਾ ਪੈਂਦਾ, we have to figure out ways to get patients to higher level. ਪਰ ਜਿਵੇਂ ਆਪਣੀ ਹੁਣ ਪਾਪੂਲੇਸ਼ਨ ਪਿਛਲੇ 10 ਸਾਲਾਂ particularly ਵਿੱਚ ਵਧੀ ਆ, ਜਿਹੜੀ ਆਪਣੀ ਗਵਰਨਮੈਂਟ ਨੂੰ ਵੀ ਦੇਖਣਾ ਚਾਹੀਦਾ ਸੀਗਾ that ਆਪਣੀ ਫੰਡਿੰਗ ਮਾਡਲ ਵੀ ਚੇਂਜ ਹੋਣੀ ਚਾਹੀਦੀ ਸੀ ਐਂਡ ਇਨਫਰਾਸਟਰਕਚਰ ਵੀ ਚੇਂਜ ਹੋਣਾ ਚਾਹੀਦਾ ਸੀਗਾ। ਸੋ ਆਪਾਂ ਨੂੰ we should have added more services. ਜਿੱਥੇ ਹੁਣ ਆਪਾਂ ਅੱਜ ਖੜੇ ਹਾਂ, Surrey is Fraser Health is the largest health authority, with Surrey Memorial being the busiest hospital out in those health there.
ਜਿਹੜੇ ਟੌਪ 3 ਲੀਡਿੰਗ ਕਾਜ਼ਸ ਆਫ ਡੈਥ ਆਪਾਂ ਟ੍ਰੀਟ ਵੀ ਨਹੀਂ ਕਰ ਸਕਦੇ, ਹਾਰਟ ਅਟੈਕ, ਸਟ੍ਰੋਕ ਐਂਡ ਟਰਾਮਾ, ਰਾਈਟ? ਸੋ ਸਾਰੇ ਆਪਾਂ ਨੂੰ ਨਾਰਥ ਆਫ ਦ ਫਰੇਜ਼ਰ ਭੇਜਣੇ ਪੈਂਦੇ ਆ, ਐਂਡ ਸੋ ਦੈਟ ਇਜ਼ ਵੈਰੀ ਅਲਾਰਮਿੰਗ। ਇਹੀ ਜਿਵੇਂ ਹੁਣ ਆਪਾਂ ਨੂੰ ਟ੍ਰੈਫਿਕ ਪੈਟਰਨ ਵਾਸਤੇ ਕਾਹਤੇ ਵਾਈ ਸ਼ੁਡ ਬੀ ਸਬਜੈਕਟਡ ਟੂ ਟ੍ਰੈਫਿਕ ਪੈਟਰਨਸ? ਜਿਵੇਂ ਹੁਣ ਜੋ ਸਟ੍ਰੋਕ ਹੁੰਦਾ ਔਰ ਹਾਰਟ ਅਟੈਕ ਤਾਂ ਤੁਸੀਂ ਲਾ ਲਓ 90 ਮਿੰਟ ਹੁੰਦੇ ਆ ਤੁਹਾਡੇ ਕੋਲੇ ਟੂ ਉਹ ਖੋਲ੍ਹਣ ਨੂੰ ਬਲੱਡ ਵੈਸਲ, ਅਤੇ ਜਦੋਂ ਇੰਨਾ ਹੀ ਟਾਈਮ ਲੱਗ ਜਾਂਦਾ ਆਪਾਂ ਨੂੰ ਬ੍ਰਿਜ ਕ੍ਰਾਸ ਕਰਨ ਨੂੰ, ਟ੍ਰੈਫਿਕ ਕਰਨ ਨੂੰ, ਕੁਛ ਵੀ ਹੈਗਾ, ਦੈਨ ਉਹ ਪੇਸ਼ੈਂਟ ਦੇ ਆਊਟਕਮ ਵਰਸ ਹੋਣੇ, ਡੈਮੇਜ ਹੋਰ ਹੋ ਸਕਦਾ। ਨੋ ਹੁੰਦਾ, ਜਿਹੜੇ ਆਪਣੇ ਆਊਟਕਮਸ ਆਰ ਗੋਇੰ ਟੂ ਬੀ ਵਰਸ ਫॉर ਸ਼ੋਰ। ਅਤੇ ਜਿਹੜੇ ਆਪਣੇ ਇਲੈਕਟਿਵ ਵੀ ਪ੍ਰੋਸੀਜਰਸ ਜਿਹੜੇ ਹੈਗੇ ਆ ਇਨ ਆਰਡਰ ਟੂ ਦੇਖਣ ਨੂੰ ਨਾੜੀਆਂ ਬੈਡ ਔਰ ਨਹੀਂ ਬੈਡ ਕੀ ਹੈਗਾ, ਉਹਦਾ ਵੀ ਜਿਹੜੇ ਨੈਸ਼ਨਲ ਵੇਟ ਟਾਈਮ ਹੈਗਾ ਵੀਰ ਵੇ ਬਿਲੋ ਸਟੈਂਡਰਡ। ਸੋ ਜਿੱਥੇ ਤੁਹਾਨੂੰ ਜਿਵੇਂ ਤੁਸੀਂ ਵੈਂਕੂਵਰ 'ਚ ਹੈਗੇ ਆ ਇਲੈਕਟਿਵ ਕੈਥਰਾਈਜੇਸ਼ਨ ਚਾਹੀਦਾ 2 to 3 days ਆ, we're close to 5.5 days, and so ਜਿਹੜਾ ਇਹ ਟਾਈਮ ਆਪਾਂ ਡਿਲੇ ਹੁੰਦਾ ਇਹ ਹੁਣ ਸਾਡੇ ਹੱਥ 'ਚ ਹੈ ਨਹੀਂ ਗਾ, ਬਿਕਾਜ਼ ਅਸੀਂ ਕੈਪੈਸਿਟੀ ਦੀ ਗੱਲ ਆ, ਇਹ ਰਿਸੋਰਸਿਸ ਦੀ ਗੱਲ ਆ। ਸੋ ਤਾਂ ਹੀ ਅਸੀਂ ਬਹੁਤ ਐਡਵੋਕੇਟ ਕਰਦੇ ਹਾਂ ਆਪਣੀ ਕਮਿਊਨਿਟੀ ਇਕੱਠੀ ਹੋਣ, that ਆਪਾਂ we advocate for getting all the resources here, and government ਨੇ ਆਪਾਂ ਬਹੁਤ ਰੌਲਾ ਪਾਇਆ ਸੀ early 2023, ਬਹੁਤ ਲੋਕਾਂ ਨੇ, not just our organization or myself and other in the media ਨੇ ਵੀ, and there was a reactionary promises made on June 7th, right? that cardiac cath ਲਿਆਉਂਗੇ, interventional radiology ਲਿਆਉਂਗੇ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਦੈਟ ਸਾਨੂੰ ਇੰਨਾ ਰੌਲਾ ਪਾ ਕੇ ਕਾਹਤੇ ਫਿਰ ਤੁਹਾਨੂੰ ਲੱਗਦਾ that ਤੁਸੀਂ ਹੁਣ ਚੇਂਜ ਬਣਾਉਣਾ। ਹੁਣ ਹੋਰ ਵੀ ਚੀਜ਼ਾਂ ਹੈਗੀਆਂ ਕਾਫੀ, ਜਿਵੇਂ ਤੁਸੀਂ ਮੈਂ ਸੁਣਦਾ ਸੀਗਾ that ਜਿਵੇਂ ਆਪਣੀ ਕਮਿਊਨਿਟੀ ਬਹੁਤ ਨੌਲੇਜਬਲ ਹੈਗੀ ਆ that OB ਦੀ ਜਿਹੜੀ ਹੈਗੀ ਹੈ, ਜਿਹੜੀ ਡਿਲੀਵਰੀ ਦੀ ਹੈਗੀ ਆ, ਸਾਡੇ ਕੋਲ ਕੈਪੈਸਿਟੀ ਹੈਗੀ 4000 ਬੇਬੀ ਡਿਲੀਵਰ ਕਰਨ ਨੂੰ, 6000 ਬੇਬੀ ਹੁੰਦੇ ਆ ਸਰੀ ਦੇ ਵਿੱਚ। ਹੁਣ ਉਹਦਾ ਕੋਈ ਇਹਨਾਂ ਦਾ ਪਲਾਨ ਨਹੀਂ ਬਣਾਇਆ ਹੋਇਆ ਤਾਂ ਕਰਨਾ ਕੀ ਆ। ਆਪਣੀ ਕਮਿਊਨਿਟੀ ਵਧੀ ਜਾਂਦੀ ਆ, ਉਹਨਾਂ ਨੇ ਰੂਟਸ ਇੱਥੇ ਰੱਖਣੇ ਆ, ਐਂਡ ਆਪਣੇ ਕੋਲ ਦੇਰ ਇਜ਼ ਨੋ ਪਲਾਨ ਬਾਈ ਦ ਮਿਨਿਸਟਰੀ ਆਫ ਹੈਲਥ। ਸੋ ਇਹ ਦੇਖ ਲਓ ਹੁਣ ਜਿਹੜੇ ਜਵਾਕ ਵੀ ਹੈਗੇ, ਜਿਹੜੇ ਮੋਸਟ ਕ੍ਰਿਟੀਕਲ ਜਵਾਕ ਹੈਗੇ, ਉਹਨਾਂ ਨੂੰ BC ਚਿਲਡਰਨਸ ਹਸਪਤਾਲ ਜਾਣਾ ਪੈਂਦਾ। ਹੁਣ ਉਹ ਫੈਮਲੀਜ਼ ਨੂੰ ਤੁਸੀਂ ਦੇਖੋ ਐਵਰੀ ਡੇ ਉਹਨਾਂ ਨੇ ਉੱਥੇ ਆਏ ਤਾਂ ਉੱਥੇ ਰਹੋਗੇ, ਰਾਈਟ? ਔਰ ਉਹਨਾਂ ਨੇ ਸਰੀ, ਲੈਂਗਲੀ, ਐਬਸਫੋਰਡ ਤੋਂ ਉੱਥੇ ਜਾ ਕੇ ਚਲਾ ਕੇ ਐਵਰੀ ਸਿੰਗਲ ਡੇ ਜਾਣਾ, ਰਾਈਟ? ਐਂਡ ਸੋ ਇਹ ਆਪਾਂ ਨੂੰ ਵੀ ਸੋਚਣਾ ਚਾਹੀਦਾ, ਮਿਨਿਸਟਰੀ ਆਫ ਹੈਲਥ ਨੂੰ ਵੀ ਸੋਚਣਾ ਚਾਹੀਦਾ ਆਪਾਂ ਕਿਵੇਂ ਜਿਵੇਂ how we can make a second hospital, children's hospital, ਜਿਹੜੇ critical care ਵਾਸਤੇ for these kids. ਪਰ ਉਹ ਤਾਂ ਕਹਿੰਦੇ ਅਸੀਂ ਫੰਡਿੰਗ ਬਹੁਤ ਕੀਤੀ ਹੋਈ ਆ। Where does that funding go then? How do they allocate it? ਸੋ ਦੇਖੋ ਜਦੋਂ ਫੰਡਿੰਗ there's a very disproportionate funding allocation, ਮੇਰਾ ਮਤਲਬ ਹੈਗਾ that ਜਿਹੜੀ ਫੰਡਿੰਗ ਆਪਾਂ ਨੂੰ ਜਾਂਦੀ ਹੈਗੀ ਹੈ north of the Fraser, ਜਿਹੜੀ ਜਾਂਦੀ ਹੈਗੀ ਵੈਂਕੂਵਰ ਕੋਸਟਲ ਨੂੰ ਪੈਸੇ, there is by hundreds of millions of dollars ਫਰਕ ਆ ਉੱਥੋਂ ਨਾਲੋਂ and Fraser Health. Wow. ਸੋ ਫਿਰ ਜਦੋਂ ਇਹ chronically decades ਤੋਂ 10, 20, like I mean 50 years ਦੀ ਗੱਲ ਹੈਗੀ ਆ, ਰਾਈਟ? ਹੁਣ ਉਹ ਕੰਪਾਊਂਡ ਅਸੀਂ ਕਰਦੇ ਹਾਂ, we are vastly underfunded. Oh, that's amazing. ਕਿ ਇੰਨੇ ਉੱਧਰ ਜਾ ਰਹੇ ਆ ਕਿ ਸਾਡੀ ਇੰਨੀ ਅੰਡਰ ਫੰਡਿੰਗ ਹੋ ਰਹੀ ਹੈ। ਜਦੋਂ ਤੁਸੀਂ ਰਿਸੋਰਸਿਸ ਦੀ ਗੱਲ ਕਰਦੇ ਆ ਡਾਕਟਰ ਗਿੱਲ, ਮੈਨੂੰ ਇਹ ਦੱਸੋ ਕਿ what are the main resources? Obviously you were talking about cath labs and whatnot. What other things does Surrey Memorial Hospital or the Fraser Health Authority need right now so we can treat those, we can treat the traumas and the heart attacks and the strokes? What are those main types of resources that Surrey needs right now? ਨਾ ਜਿਵੇਂ ਹੁਣ ਆਪਣੇ ਕੋਲ ਕੋਈ ਨਿਊਰੋਸਰਜਰੀ ਦੀ ਕੈਪੈਸਿਟੀ ਹੈ ਨਹੀਂ ਹੈ ਸਰ ਮੋਰ, ਰਾਈਟ? ਸੋ ਉਹਨੂੰ ਫਿਰ ਟਰਾਮਾ ਸੈਂਟਰ ਨਹੀਂ ਬਣ ਸਕਦਾ unless if you have neurosurgery. ਓਕੇ, ਸੋ ਜਿਵੇਂ ਹੁਣ ਜਿਹੜੀ ਇੰਟਰਵੈਂਸ਼ਨਲ ਹੁੰਦੀ ਹੈ ਨਿਊਰੋਲੋਜੀ, ਜਦੋਂ ਬਲੱਡ ਕਲੌਟ ਕੱਢਣਾ, we don't have that capacity, right? So and ਇਹ ਇਕੱਲਾ ਸਰੀ ਪ੍ਰੋਬਲਮ ਨਹੀਂ ਗੀ, it's from Hope from Patola Bridge all the way to Hope. Like it's ਸਾਰਾ region underserved. And so and one of the massive big problems, like almost 10-year-old problem is ਜਿਹੜੀ acute care bed ਦੀ ਆਪਾਂ ਗੱਲ ਕਰਦੇ ਹਾਂ, ਜਿਹਨੇ enough patient bed ਹੈ ਨਹੀਂ ਗੇ। ਹੁਣ ਜਿਹੜੀ national average ਹੈਗੀ ਹੈ ਨਾ, ਉਹ ਹੈਗੀ ਹੈ ਜਦੋਂ ਤੁਹਾਡੇ ਕੋਲ 1000 resident ਹੁੰਦੇ ਨਾ, ਤੁਹਾਡੇ ਕੋਲੇ 1000 patients, you have 2.5 beds per 1000. We are 1 bed per 1000. Oh my goodness. So we're so underfunded. So ਹੁਣ there's 3,000 beds in Vancouver. But there's only 632 beds here in Surrey. In Surrey, right. ਉਹੀ population ਆ। So
ਸੋ ਮੈਂ ਮਿਨਿਸਟਰੀ ਨੂੰ ਵੀ ਪੁੱਛਦਾ ਹੁੰਦਾ ਲਾਈਕ ਔਰ ਤੁਹਾਨੂੰ ਨੰਬਰ ਨਹੀਂ ਦੱਸਦੇ ਹੈ ਨਾ right and ਮੈਂ ਕਿ ਤੁਹਾਨੂੰ ਨੰਬਰ ਨਹੀਂ ਦਿੰਦੇ and why is a life worth less in south of the Fraser in the Valley and more in than Vancouver. So other funding kaate jandi hai and why do we have less funding for our people? I don't understand. It's time to voice those questions and ਕਿਵੇਂ ਤੁਸੀਂ ਇਹ questions voice ਕਰਨੇ ਆ ਕਿਵੇਂ ਆਪਾਂ ਇੱਕ ਆਵਾਜ਼ ਬਣਨੀ ਆ ਤੁਹਾਨੂੰ ਅੱਗੇ ਜਾ ਕੇ ਅਸੀਂ ਦੱਸਦੇ ਹਾਂ ਪਰ ਉਸ ਜਿੱਦਾਂ ਆਪਾਂ ਜਾਣਦੇ ਹਾਂ ਕਿ Surrey is the second largest hospital in BC ਤੇ ਇੱਥੇ ਜਿਹੜੇ ਹਾਲਾਤ ਹੋਏ ਆ ਬਾਲੇ ਜ਼ਿਆਦਾ ਅਲਾਰਮਿੰਗ ਆ ਤੇ ਉਹਦੇ ਕਾਰਨ ਸਾਨੂੰ ਹੁਣ ਜਿਹੜੀ ਕਮਿਊਨਿਟੀ ਦੀ ਸਪੋਰਟ ਚਾਹੀਦੀ ਆ ਆਪਾਂ ਜਦੋਂ ਫੋਨ ਕਾਲ ਇਨ ਕਰਦੇ ਹਾਂ ਜਦੋਂ ਆਪਾਂ ਸ਼ੋਜ਼ ਕਾਲ ਇਨ ਕਰਦੇ ਹਾਂ ਜਾਂ ਫਿਰ ਅਸੀਂ ਆਪਸ ਵਿੱਚ ਬਹਿ ਕੇ ਇੱਕ ਟੱਬਰ ਹੋਣ ਦੇ ਨਾਤੇ ਜਾਂ ਫਰੈਂਡ ਸਰਕਲ ਦੇ ਨਾਲ ਅਸੀਂ ਗੱਲ ਕਰਦੇ ਹਾਂ ਕਿ ਇੱਦਾਂ ਸਾਨੂੰ ਜਾਣਾ ਪਿਆ ਹਸਪਤਾਲ ਦੇ ਵੇਟ ਟਾਈਮਸ ਬਹੁਤ ਆ ਇਹ ਉਹ ਸਾਨੂੰ ਉਹ ਜਿਹੜਾ ਕੇਅਰ ਸੀ ਉਹ ਸਾਨੂੰ ਮਿਲਣੀ ਨਹੀਂ ਚਾਹੀਦੀ ਜਾਂ ਫਿਰ ਸਾਡਾ ਜਿਹੜਾ ਬੈੱਡ ਹਾਲਵੇਜ਼ ਦੇ ਵਿੱਚ ਸੀ ਅਤੇ ਹੁਣ ਵਕਤ ਆ ਗਿਆ ਕਿ ਤੁਸੀਂ ਇਹਨੂੰ ਬਦਲ ਸਕਦੇ ਹਾਂ ਆਵਾਜ਼ ਬਣ ਕੇ ਕਿ ਅਸੀਂ ਇਹ ਕਿਵੇਂ ਹਕੀਕਤ ਦੇ ਵਿੱਚ ਅਸੀਂ ਇਹਨੂੰ ਕਿਵੇਂ ਚੇਂਜ ਕਰਨਾ ਸੋ ਇੱਕ ਜਿਹੜੀ ਰੈਲੀ ਹੋਣ ਜਾ ਰਹੀ ਆ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਹਮਾ ਕੇ ਉੱਥੇ ਸਾਰਿਆਂ ਨੇ ਪਹੁੰਚਣਾ ਕਿਉਂਕਿ ਜਦੋਂ ਅਸੀਂ ਨਾਲ ਖੜਦੇ ਹਾਂ ਇਹੋ ਜਿਹੇ ਵਿਸ਼ਿਆਂ ਦੇ ਨਾਲ ਉਦੋਂ ਹੀ ਫਿਰ ਅਸੀਂ ਡਿਫਰੈਂਸ ਵੇਖਦੇ ਹਾਂ ਸੋ ਇਹਦੇ ਬਾਰੇ ਸਾਨੂੰ ਡਾਕਟਰ ਗਿੱਲ ਦੱਸਣਗੇ ਰੈਂਡੀ ਇੱਕ ਜਿਹੜੀ ਰੈਲੀ ਹੋਣ ਜਾ ਰਹੀ ਹੈ ਸੈਪਟੈਂਬਰ 9 ਤਰੀਕ ਨੂੰ ਆਪਾਂ ਬਾਹਲੀ ਡੂੰਘੀ ਗੱਲ ਨਹੀਂ ਕੀਤੀ ਕਿ ਕੀ ਹਾਲਾਤ ਹੈਗੇ ਆ ਸਰੀ ਦੇ ਵਿੱਚ ਉਹਦੇ ਬਾਰੇ ਵੀ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ ਪਰ ਜਦੋਂ ਇੱਦਾਂ ਦੇ ਹਾਲਾਤ ਹੋ ਜਾਂਦੇ ਆ ਜਦੋਂ ਪੇਸ਼ੈਂਟ ਕੇਅਰ ਉਹ ਤੁਹਾਡਾ ਘੱਟ ਜਾਂਦਾ ਪੇਸ਼ੈਂਟਸ ਆਰ ਸਫਰਿੰਗ ਜਾਂ ਫਿਰ ਜਿੱਦਾਂ ਤੁਸੀਂ ਇੱਕ ਬਹੁਤ ਜ਼ਿਆਦਾ ਅਲਾਰਮਿੰਗ ਗੱਲ ਕੀਤੀ ਕਿ ਸਿਰਫ 90 ਮਿੰਟ ਹੁੰਦੇ ਆ ਇੱਕ ਜਿਹੜਾ ਪੇਸ਼ੈਂਟ ਇੱਕ ਜਿਹੜਾ ਮਰੀਜ਼ ਹੈਗਾ ਆ ਖਾਸ ਕਰਕੇ ਜਦੋਂ ਉਹਨੂੰ ਹਾਰਟ ਅਟੈਕ ਜਾਂ ਸਟ੍ਰੋਕ ਦੀ ਬਿਮਾਰੀ ਹੋ ਸਕਦੀ ਆ ਫॉर them to get proper care ਕਿਉਂਕਿ ਡੈਮੇਜ ਤਾਂ ਸ਼ੁਰੂ ਹੋ ਹੀ ਜਾਂਦਾ ਜਾਂ ਜਿਹੜੇ ਟਰਾਮੇ ਵਾਲੇ ਹੁਣ ਆਪਾਂ ਜਾਣਦੇ ਗਨਸ਼ਾਟ ਵੂਡਸ ਹੁੰਦੇ ਆ ਹੋਰ ਬਹੁਤ ਸਾਰੇ ਜਦੋਂ ਇਹ ਟਰਾਮਾ ਹੁੰਦੇ ਆ ਕਿ ਸਾਨੂੰ ਉਹਨਾਂ ਨੂੰ ਟ੍ਰਾਂਸਫਰ ਕਰਨਾ ਪੈਂਦਾ ਕਿਤੇ ਨਾ ਕਿਤੇ ਟ੍ਰੈਫਿਕ ਹੁੰਦੀ ਹੋਰ ਸਾਰੇ ਕਾਰਨ ਹੋ ਸਕਦੇ ਵੀ ਉਹਨਾਂ ਨੂੰ ਡਿਲੇਜ਼ ਦੇ ਕਾਰਨ ਉਹਨਾਂ ਦੀ ਜਿਹੜੀ ਹੈਲਥ ਹੈ ਉਹ ਇਫੈਕਟ ਹੁੰਦਾ ਸੋ ਮੈਨੂੰ ਇਹ ਤੁਸੀਂ ਹੁਣ ਦੱਸੋ ਕਿ ਜਦੋਂ ਆਹ ਚੀਜ਼ਾਂ ਹੁੰਦੀਆਂ ਤੁਸੀਂ ਬਹੁਤ ਸਾਰੇ ਸਾਨੂੰ ਐਗਜ਼ਾਮਪਲ ਦੇ ਦਿੱਤੇ ਆ ਜਦੋਂ ਫਿਰ ਸਰਕਾਰਾਂ ਉਸ ਪੱਧਰ ਤੱਕ ਨਹੀਂ ਪਹੁੰਚਦੀਆਂ ਉਹਨਾਂ ਨੂੰ ਨਹੀਂ ਦੱਸਦਾ ਬਿਹਾਈਂਡ ਦ ਸੀਨਸ ਕੀ ਹੋ ਰਿਹਾ ਜਾਂ ਉਹਨਾਂ ਨੂੰ ਵੀ ਪਤਾ ਹੈ ਪਰ ਉਹਨਾਂ ਦੇ ਵੀ ਹੱਥ ਵੱਜੇ ਆ ਉਹ ਨਹੀਂ ਕੁਛ ਕਰਦੇ ਸਾਨੂੰ ਹਸਪੀਟਲ ਵੀ ਇੱਕ ਪ੍ਰੋਮਿਸ ਕੀਤਾ ਗਿਆ ਵੀ ਕਲੋਵਰਡੇਲ 'ਚ ਵੀ ਆ ਰਿਹਾ ਦੈਟਸ ਨਾਟ ਹੈਪਨਿੰਗ ਟਿਲ 2030 ਆਪ ਨੂੰ ਪਤਾ ਹੋ ਸਕਦਾ ਉਹਦੇ ਵਿੱਚ ਵੀ ਕੋਈ ਡਿਲੇਜ਼ ਹੋਣ ਸੋ ਫਿਰ ਰੈਲੀ 'ਤੇ ਤੁਹਾਨੂੰ ਹੁਣ ਲੱਗਦਾ ਕਿ ਲੋੜ ਪੈ ਗਈ ਆ ਕਿਉਂ No, but he exactly ਇਹੀ ਗੱਲ ਆ that ਜਿਹੜੀ ਆਪਣੀ ਕ੍ਰਾਈਸਿਸ ਜਿਹੜੀ ਵੱਧਦੀ ਹੈਗੀ ਆ ਇਹ ਹੈਗੀ ਨਾ ਆਫ ਸਟੈਂਡਰਡ ਆਫ ਕੇਅਰ ਹੁਣ ਆਪਾਂ ਤਾਂ ਸੋਚਦੇ ਹੈਗੇ ਆ that ਆਪਣਾ ਵੇਟ ਟਾਈਮ ਇਹ ਹੈਗੇ ਆ ਲਾਈਕ ਹੁਣ 12 ਘੰਟੇ ਆਪਾਂ ਬੈਠ ਕੇ ਉੱਥੇ ਆ ਗਏ ਲਾਟ ਜਿਹੜੇ ਪੇਸ਼ੈਂਟ ਹੈਗੇ ਉਹਨਾਂ ਨੂੰ ਹੋਰ ਕਿਤੇ ਮਿਲਦਾ ਨਹੀਂ ਗਾ ਐਕਸੈਸ ਹੈਲਥ ਕੇਅਰ ਨੂੰ ਤਾਂ ਕਰਕੇ ਹਸਪਤਾਲ ਜਾਂਦੇ ਆ ਪਰ ਜਿਹੜੀ ਚੀਜ਼ ਅਸੀਂ 100% ਨੂੰ ਟੈਕਲ ਕਰਨਾ ਮੰਗਦੇ ਹੈਗੇ ਜਿਹੜੀ ਹੈਗੀ ਆ ਸਟੈਂਡਰਡ ਆਫ ਕੇਅਰ ਜਿਹੜੇ ਹੈਗੇ ਫੋਰ ਦਾ ਹਾਈ ਰਿਸਕ ਪੇਸ਼ੈਂਟਸ ਜਿਵੇਂ ਕੋਈ ਸਪੈਸ਼ਲਾਈਜ਼ ਸਬ ਸਪੈਸ਼ਲਾਈਜ਼ਡ ਕੇਅਰ ਨਹੀਂ ਆਉਣੀ ਉੱਥੇ ਨਵੇਂ ਹਸਪਤਾਲ ਦੇ ਵਿੱਚ ਸੋ ਜਿਹੜੀ ਆਪਣੀ ਆਊਟਕਮਸ ਚੇਂਜ ਨਹੀਂ ਹੋਣੇ ਬਿਕਾਜ਼ ਜਦੋਂ ਜਿਵੇਂ ਹੁਣ ਪ੍ਰਪੋਜ਼ਡ ਹੈਗਾ ਨਿਊ ਹਸਪਤਾਲ there is no specialized care coming there ਤੇ ਜਿਹੜੀਆਂ ਆਹ ਚੀਜ਼ਾਂ ਆਪਾਂ ਗੱਲ ਕਰਦੇ ਹੈਗੀਆਂ OB and pediatrics stroke renal ਉਹਦੇ 'ਚ ਕੁਛ ਨਹੀਂ ਆਉਣਾ ਸੋ ਤਾਂ ਕਰਕੇ ਸਾਨੂੰ ਬਹੁਤ ਫਰਸਟ੍ਰੇਸ਼ਨ ਵਧੀ ਸੀਗੀ ਜਦੋਂ ਅਸੀਂ ਐਕਚੁਅਲੀ ਉਹਨੂੰ ਡਾਇਸੈਕਟ ਕੀਤਾ ਉਸ ਨਿਊ ਹਸਪਤਾਲ ਨੂੰ ਦੇਖਿਆ ਦੈਟ ਇਹਦੇ ਵਿੱਚ ਆਉਣਾ ਵੀ ਕੀ ਆ ਰਾਈਟ ਸੋ ਉਹਦੇ 'ਚ 168 ਬੈੱਡ ਆਉਣੇ ਆ ਸ਼ੋਰ ਉਹਦੇ 'ਚ ਕਲੋਜ਼ ਟੂ 900 ਬੈੱਡ ਆਪਣੇ ਟੋਟਲ ਹੋ ਜੂਗੇ ਇਨ ਦੀ ਰੀਜਨ ਬਟ ਫਿਰ ਵੀ ਆਲਮੋਸਟ 300% ਲੈਸ ਦੈਨ ਵੈਨਕੂਵਰ ਸੋ ਉਹਨਾਂ ਨੇ ਉਹ ਵੀ ਨਹੀਂ ਵਧਾਉਣੇ ਜਿੰਨੇ ਆਪਾਂ ਨੂੰ ਵਧਾਉਣੇ ਚਾਹੀਦੇ ਸੀਗੇ ਹੁਣ ਉਹਦੇ 1.6 ਬਿਲੀਅਨ ਡਾਲਰ ਲਾਉਣਾ ਹਸਪੀਟਲ 'ਤੇ half of it is going to go to the cancer half is going to come to health care ਜਿਹੜਾ ਆਪਾਂ ਹਸਪੀਟਲ ਦੀ ਗੱਲ ਕਰਦੇ ਹਾਂ ਸੋ ਪਰ ਜਿਹੜੀਆਂ ਸਾਨੂੰ ਲਾਈਫ ਸੇਵਿੰਗ ਚੀਜ਼ਾਂ ਹੁੰਦੀਆਂ that ਜਿਹੜੀ top 3 leading causes of death ਹੈਗਾ ਅੱਜ ਆਪਾਂ ਉਹਨਾਂ ਨੂੰ ਨਹੀਂ ਟਰੀਟ ਕਰ ਸਕਦੇ ਸਾਊਥ ਆਫ ਦ ਫਰੇਜ਼ਰ ਐਂਡ ਸੋ ਤਾਂ ਕਰਕੇ ਸਾਨੂੰ ਇਕੱਠੇ ਹੋ ਕੇ ਗੱਲ ਕਰਨੀ ਪੈਂਦੀ ਹੈ that you know what we're trying to increase the quality of care ਜਿਹੜੀ ਐਕਸੈਸ ਹੈਗੀ ਆ ਉਹ ਡਿਫਰੈਂਟ ਹੈਗੀ ਜਿਵੇਂ ਹੁਣ ਅੱਧੇ ਲੋਕ ਤਾਂ ਜਿਹੜੇ ਜੋ ਫੈਮਿਲੀ ਡਾਕਟਰ ਵੱਧ ਜਾਣ ਅੱਧੇ ਲੋਕ ਤਾਂ ਐਮਰਜੈਂਸੀ ਡਿਪਾਰਟਮੈਂਟ 'ਚ ਉਹਨਾਂ ਨਾਲ ਵੀ ਦੇਖ ਸਕਦੇ ਆ ਪਰ ਜਿਹੜੀ ਅਸੀਂ ਡੀਲ ਕਰਦੇ ਹਾਂ ਔਨ ਅ ਡੇਲੀ ਬੇਸਿਸ ਆਫ ਲਾਈਫ ਸੇਵਿੰਗ ਜਿਨ੍ਹਾਂ ਦਾ sepsis or ਬਹੁਤ bad infection or stroke or ischemic limb right ਜਿਹੜੀਆਂ life saving issues ਹੁੰਦੀਆਂ ਉਹ ਸਾਰੇ patient transfer ਹੁੰਦੇ ਆ and so ਜਦੋਂ ਉਹ delay ਹੋ ਜਾਂਦੀ ਆ right then ਉਹਨਾਂ ਦੇ outcomes ਹੈਗੇ worse
ਐਂਡ ਸੋ ਆਪਣੀ ਕਮਿਊਨਿਟੀ ਨੂੰ ਇਹੀ ਵੀ ਅੰਡਰਸਟੈਂਡ ਕਰਨਾ ਚਾਹੀਦਾ that ਕੱਲੀ ਐਕਸੈਸ ਟੂ ਹੈਲਥ ਕੇਅਰ ਨਹੀਂ ਗੀ ਉਹ ਤਾਂ ਤੁਹਾਡਾ ਜਿਵੇਂ ਆਲਮੋਸਟ ਯੂਨੀਵਰਸਲ ਰਾਈਟ ਆ ਰਾਈਟ ਤੁਸੀਂ ਹੁਣ ਕਿੰਨਾ ਟੈਕਸ ਦਿੰਦੇ ਆ that 40% of our ਟੈਕਸ ਹੈਲਥ ਕੇਅਰ ਨੂੰ ਜਾਂਦਾ ਰਾਈਟ ਐਕਸੈਸ ਇਜ਼ ਵਨ ਥਿੰਗ ਉਹ ਤਾਂ ਤੁਹਾਡਾ ਹੱਕ ਬਣਦਾ ਉਹਦਾ ਹੱਕ ਬਣਦਾ ਪਰ ਜਿਹੜੀ ਆਪਾਂ ਨੂੰ ਹੋਰ ਵੀ ਹੱਕ ਬਣਦਾ ਜਿਹੜੀ ਸਬ ਸਪੈਸ਼ਲਾਈਜ਼ਡ ਕੇਅਰ ਹੈਗੀ ਹੈ ਨਾ ਉਹ ਆਪਣੇ ਕਲੋਜ਼ ਟੂ ਹੋਮ ਹੋਣੀ ਚਾਹੀਦੀ ਆ right because ਉਹਦੇ ਨਾਲ they are directly correlated with time so ਜਿੰਨਾ ਟਾਈਮ ਆਪਣਾ ਵੇਸਟ ਹੁੰਦਾ ਟ੍ਰਾਂਸਫਰ ਕਰਨ ਨੂੰ ਕਿਸੇ ਨੂੰ ਫਿਰ ਉਹ ਤੁਹਾਡੀ ਆਊਟਕਮ ਪੂਰ ਹੋਣੀ ਆ ਜਦੋਂ ਆਪਣੇ ਕੋਲ ਪ੍ਰਾਇਮਰੀ ਕੇਅਰ ਹੈ ਨਹੀਂ ਗਾ ਜਿਹੜਾ ਤੁਹਾਡਾ ਕੈਂਸਰ ਡਾਇਗਨੋਸਿਸ ਹੈਗਾ ਉਹ ਵੀ ਡਿਲੇ ਹੋਊਗਾ ਬਿਕਾਜ਼ ਹੁਣ ਜੋ ਅਸੀਂ ਦੇਖਦੇ ਹਾਂ that ਆਪਣੇ ਕੋਲੇ 400,000 people ਆਪਣੇ ਕੋਲ ਹੈਗੇ 54 GPs per 100,000 Vancouver has 112 GPs for every 100,000 so almost double ਹੋ ਗਿਆ right so double access out there ਹੁਣ ਇਹ ਤੁਸੀਂ ਕਹਿ ਸਕਦੇ that maybe ਲੋਕ ਜ਼ਿਆਦਾ ਰਹਿਣਾ ਮੰਗਦੇ ਆ ਵੈਂਕੂਵਰ ਦੇ ਵਿੱਚ maybe ਇੱਥੇ ਨਹੀਂ ਰਹਿਣਾ ਮੰਗਦੇ there's many different reasons for that ਪਰ ਜਿਹੜੀ ਹੈਗੀ ਆ that we are trying to increase and ਉਹਨਾਂ ਨੂੰ ਵੋਇਸ ਦੇਣਾ ਮੰਗਦੇ ਜਿਨ੍ਹਾਂ ਕੋਲ ਵੋਇਸ ਹੈ ਨਹੀਂ ਗੀ ਐਂਡ ਇਹੀ ਜਿਹੜੀ ਰੈਲੀ ਹੈਗੀ ਆ ਤਾਂ ਹੀ ਅਸੀਂ ਬੇਨਤੀ ਕਰਦੇ ਹਾਂ that ਤੁਸੀਂ ਆਓ ਤੁਸੀਂ ਵੋਇਸ ਉਠਾਓ ਜਿਵੇਂ ਤੁਸੀਂ ਹੁਣ ਰੇਡੀਓ ਸਟੇਸ਼ਨ 'ਤੇ ਗੱਲ ਕਰਦੇ ਆ ਇਹ ਸਾਰੇ ਸੁਣਦੇ ਆ ਤੁਹਾਨੂੰ ਪਤਾ that ministry ਸੁਣਦੇ ਆ ਰਾਈਟ ਐਂਡ ਸੋ ਐਂਡ ਜਿਹੜੇ ਆਪਣੇ elected officials ਹੈਗੇ MLA ਉਹ ਵੀ ਸੁਣਦੇ ਆ ਅਤੇ ਉਹਨਾਂ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਆ ਇਨ ਯੂਨਿਟੀ ਰਾਈਟ ਬਿਕਾਜ਼ ਉਹ ਆਪਣੇ ਰਿਪਰੈਜ਼ੈਂਟੇਟਿਵ ਆ ਸੋ ਜਦੋਂ ਆਪਣੀ ਪੂਰ ਰਿਪਰੈਜ਼ੈਂਟੇਸ਼ਨ ਹੋ ਜਾਂਦੀ ਆ ਉਹ ਨਹੀਂ ਆਵਾਜ਼ ਉਠਾਉਂਦੇ ਫਿਰ ਆਪਾਂ ਨੂੰ ਵੀ ਫਿਰ ਮੈਡੀਕਲ ਕਮਿਊਨਿਟੀ ਨੂੰ ਫਿਰ ਵਧਾਉਣੀ ਜਾਂਦੀ ਆ ਐਂਡ ਤੁਸੀਂ ਦੇਖਿਓ ਸਾਡਾ ਇਹ ਜੋਬ ਨਹੀਂ ਗਾ ਰਾਈਟ ਲਾਈਕ ਅਸੀਂ ਟ੍ਰੇਨਡ ਨਹੀਂ ਗੇ ਇਹ ਚੀਜ਼ਾਂ ਕਰਨ ਨੂੰ ਪਰ ਜਦੋਂ ਹੁਣ ਆਪਾਂ ਇਹ ਦੇਖਦੇ ਹਾਂ that you know we are not going to get better quality of care even with the new hospital so ਤਾਂ ਕਰਕੇ ਅਸੀਂ ਪ੍ਰਪੋਜ਼ ਕਰਦੇ ਹਾਂ that you know what ਤੁਸੀਂ second tower ਬਣਾਓ at Surrey Memorial increase the infrastructure there increase the bed capacity and ਆਹ ਚੀਜ਼ਾਂ ਲਿਆਓ ਜਿਹੜੀਆਂ people ਦੇ ਲਾਈਫ ਨੂੰ ਚੇਂਜ ਕਰੂਗੇ ਦੇਖੋ ਸਰਕਾਰਾਂ ਨੇ ਸਾਨੂੰ ਕਿਹਾ ਕਿ ਹੁਣ ਆਪਾਂ ਬਾਰ-ਬਾਰ ਉਹੀ ਗੱਲ ਕਰਦੇ ਹਾਂ ਕਿ ਉਹ ਦੂਜਾ ਹਸਪਤਾਲ ਆ ਰਿਹਾ ਹੈ ਨਾ ਸੋ ਸਾਨੂੰ ਇਹ ਨਹੀਂ ਪਤਾ ਹੁਣ ਤੁਸੀਂ ਇਹ ਕਲੈਰੀਫਾਈ ਕਰ ਦਿੱਤਾ ਸਾਡੇ ਲਈ ਕਿ ਉਸ ਹਸਪਤਾਲ ਦੇ ਵਿੱਚ ਵੀ ਜਿੱਦਾਂ ਹੁਣ ਲੈਂਗਲੀ ਤੋਂ ਆਉਂਦੇ ਆ ਸਰੀ ਨੂੰ ਜਿੱਦਾਂ ਡੈਲਟਾ ਤੋਂ ਆਉਂਦੇ ਆ ਸਰੀ ਨੂੰ ਪੀਸ ਆਰਚ ਤੋਂ ਸਰੀ ਤੋਂ ਆਉਂਦੇ ਵੀ ਕਲੋਵਰਡੇਲ ਵੀ ਇੱਕ ਫਿਰ ਚੌਥਾ ਹੀ ਉਹ ਜ਼ਰੀਆ ਬਣ ਜਾਣਾ ਵੀ ਉੱਥੋਂ ਵੀ ਜਿਹੜੇ ਪੇਸ਼ੈਂਟਸ ਆ ਉਹ ਸਰੀ ਨੂੰ ਟ੍ਰਾਂਸਫਰ ਹੋ ਜਾਣੇ ਬਿਕਾਜ਼ ਦੇ ਕੈਨਟ ਗੈਟ ਦੈਟ ਐਗਜ਼ੈਕਟ ਕੇਅਰ ਦੈਟ ਦੇ ਸ਼ੁੱਡ ਦੈਟ ਸਪੈਸ਼ਲਾਈਜ਼ਡ ਕੇਅਰ ਦੈਟ ਦੇ ਸ਼ੁੱਡ ਬੀ ਗੈਟਿੰਗ ਸੋ ਜੇ ਹੁਣ ਇਹ ਉੱਧਰੋਂ ਪੇਸ਼ੈਂਟਸ ਇੱਧਰ ਡਾਇਵਰਟ ਹੋਈ ਜਾਂਦੇ ਸਰੀ ਨੂੰ ਜਿਹੜੇ ਤੁਹਾਡੇ ਪੇਸ਼ੈਂਟਸ ਆ ਜਿਹੜੇ ਜ਼ਿਆਦਾ ਗੰਭੀਰ ਹਾਲਤ 'ਚ ਆ ਉਹ ਉੱਧਰ ਨੂੰ ਡਾਇਵਰਟ ਹੋ ਜਾਂਦੇ ਆ ਸੋ ਇਹ ਤਾਂ ਫਿਰ ਗੋਲ ਘੇਰੇ ਦੇ ਵਿੱਚ ਹੀ ਘੁੰਮੀ ਜਾਂਦੇ ਆ ਨਾ ਪੇਸ਼ੈਂਟਸ That's right, and absolutely ਇਹੀ ਗੱਲ ਹੈ ਜਿਹੜੀ ਉਹ hospital ਬਣਨਾ is more of a community based hospital. Right. So ਹੁਣ ਜਦੋਂ as you know 2023 ਦੇ ਵਿੱਚ ਤੇ ਆਪਾਂ ਗੱਲ ਕਰਦੇ ਹੈਗੇ ਆ ਐਂਡ ਆਪਾਂ ਨੂੰ ਪਾਪੂਲੇਸ਼ਨ ਗਰੋਥ ਪਤਾ ਆਪਾਂ ਨੂੰ ਪਤਾ ਆਪਾਂ ਕਿੰਨਾ ਟੈਕਸ ਦਿੰਦੇ ਆ ਆਪਣੀ ਕਮਿਊਨਿਟੀ ਕਿੰਨੀ ਵੱਧਦੀ ਆ ਐਂਡ ਕਿਹੜੀ ਔਰ ਆਪਾਂ ਨੂੰ ਆਲਰੇਡੀ ਪਤਾ ਜਿਹੜੇ top 3 leading causes of death ਹੈਗੇ ਆ ਬਿਕਾਜ਼ ਆਪਣੇ ਕੋਲ ਸਾਰਾ ਕੁਝ all the stats ਡਾਟਾ ਹੈਗਾ ਸਾਰਾ ਕੁਝ ਤੇ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਹੈਗਾ ਜ਼ਿਆਦਾ ਹੈਗਾ ਡਾਇਬੀਟੀਜ਼ ਸਟ੍ਰੋਕ ਹਾਰਟ ਅਟੈਕ ਕਿਡਨੀ ਫੇਲੀਅਰ ਰਾਈਟ ਬਿਕਾਜ਼ ਉਹ ਤਾਂ ਇੱਕ ਹੀ ਗੱਲ ਆ ਜਦੋਂ ਤੁਸੀਂ ਜਦੋਂ ਸਟ੍ਰੋਕ ਹੋ ਜਾਂਦਾ ਜਦੋਂ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਪੈ ਜਾਂਦੀ ਹੈ ਦਿਮਾਗ ਦੇ ਵਿੱਚ ਉਹ ਸਟ੍ਰੋਕ ਆ ਜੋ ਬਲੱਡ ਵੈਸਲ ਦੇ ਪ੍ਰੋਬਲਮ ਪੈਂਦੀ ਹਾਰਟ ਵਿੱਚ ਉਹ ਹਾਰਟ ਅਟੈਕ ਆ ਕਿਡਨੀ ਦੇ ਸੋ ਇਟਸ ਦ ਸੇਮ ਡਿਜ਼ੀਜ਼ ਆਪਣੇ ਜੈਨੇਟਿਕਸ and diabetes and high blood pressure. Right. So ਜਦੋਂ ਆਪਾਂ ਨੂੰ ਪਤਾ that ਜਿਹੜਾ disease burden ਹੈਗਾ ਉਹ ਹੈਗਾ ਇੱਥੇ ਆਪਾਂ ਉਹ ਜੇ intervention ਇੱਥੇ ਕਾਹਤੇ ਨਹੀਂ ਕਰਦੇ why are they going still into those other areas right so ਜੇ ਤਾਂ ਤੁਸੀਂ ਇਹ ਵੀ ਕਹਿੰਦੇ ਕਿ ਜੇ ਤੁਹਾਡੇ ਕੋਲ ਉਹ proper ਜਿਹੜੀ resources ਹੋਣ medical equipment ਹੋਵੇ ਵੀ you can intervene and you can actually you know timely ਤੇ effectively ਤੁਸੀਂ ਜਿਹੜੇ patients ਨੂੰ ਇਹ care ਦੇ ਸਕਦੇ ਆ right 100% ਬਾਕੀ ਜੇ ਤੁਸੀਂ ਗੱਲ ਕਰਦੇ ਆ ਕਿ ਜਿਹੜੇ hospital ਦੇ ਹੁਣ ਤੁਸੀਂ ਇਸ ਵੇਲੇ Fraser Health Authority ਨਾਲ ਕੰਮ ਕਰਦੇ ਆ ਕੋਈ collaborations ਹੈਗੀ ਆ ਹੋਰ ਕੋਈ facilities ਦੇ ਨਾਲ ਜਿਹੜੇ ਤੁਹਾਨੂੰ ਲੱਗਦਾ ਕਿ okay it is somewhat working like ਥੋੜ੍ਹਾ ਜਿਹਾ ਤੁਹਾਨੂੰ ਇੰਪਰੂਵਮੈਂਟ ਵੇਖੀ ਹੈ ਜਦੋਂ ਤੇ ਤੁਸੀਂ ਆਪਣੇ ਇਹ ਓਪੀਨੀਅਨਸ ਵੋਇਸ ਕਰ ਰਹੇ ਜਦੋਂ ਤੁਸੀਂ ਦੱਸ ਰਹੇ ਵੀ ਆਹ ਚੀਜ਼ਾਂ ਤੋਂ ਅਸੀਂ ਲੈਕ ਕਰਦੇ ਹਾਂ ਵੀ ਹੋਰ ਕੋਈ ਫੈਸਿਲਿਟੀਜ਼ ਕੋਈ ਕੋਲੈਬੋਰੇਸ਼ਨ ਹੈਗੀ ਹੈ ਟੂ ਮੈਨੇਜ ਦਿਸ ਕ੍ਰਾਈਸਿਸ ਰਾਈਟ ਨਾਓ ਇਜ਼ ਦੇਅਰ ਐਨੀਥਿੰਗ ਦੈਟਸ ਬੀਇੰਗ ਡਨ ਨੋ ਜਦੋਂ ਇਹ ਫੀਵਰ ਪਿਚ ਹੋ ਗਿਆ ਸੀਗਾ early 23 although ਤੁਸੀਂ reactionary medicine ਦੇਖੀ ਆ ਆਪਾਂ ਮੈਂ ਵੀ ਅੱਕ ਜਾਂਦਾ reactionary medicine ਕਹਿਣ ਨੂੰ ਰਾਈਟ ਪਰ ਜਿਹੜਾ ਉਹ ਜੂਨ 7 ਨੂੰ ਇਹਨਾਂ ਨੇ ਉਹ ਪੁਆਇੰਟ ਬਣਾਏ ਸੀਗੇ ਉਹਨਾਂ ਨੇ ਤਾਂ ਹੀ ਬਣਾਏ ਸੀਗੇ ਆਪਾਂ ਨੂੰ ਥੋੜ੍ਹਾ ਜਿਹਾ ਠੰਡਾ ਕਰਨ ਨੂੰ ਰਾਈਟ ਦੈਟ ਆਪਾਂ ਆਹ ਪ੍ਰੋਮਿਸਿਸ ਬਣਾਉਂਦੇ ਆ ਪ੍ਰੋਮਿਸ ਬਣਾਏ ਹੈਗੇ 18 ਮਹੀਨਿਆਂ ਨੂੰ ਰਾਈਟ ਥਾਂ ਬਜਟ ਪਤਾ ਨਹੀਂ ਸਾਨੂੰ ਕੁਛ that it keeps changing right so ਹੁਣ ਜਦੋਂ ਤੁਸੀਂ infrastructure
Surrey Moral ਚ ਬਣਾਉਣਾ then you're going to take away from some other service, right? Like you can't expand any other service. Right. So ਇਹ ਸਾਨੂੰ ਹੁਣ ਹੈਗਾ that ਸਾਨੂੰ ਮਾਣ ਹੈਗਾ that ਇਹ attention ਜਿਹੜੀ ਆਪਾਂ voice ਉਠਾਈ ਆ that ਉਹਦੇ ਨਾਲ ਕੋਈ ਕੋਈ response ਤਾਂ ਮਿਲਿਆ ਨਹੀਂ ਤਾਂ ਜਦੋਂ ਤੁਸੀਂ ਏਡਰੀਅਨ ਡੈਕਸ ਨਾਲ ਗੱਲ ਕਰਦੇ ਸੀ ਮੈਂ ਆਰਟੀਕਲ ਵੀ ਲਿਖਿਆ ਸੀ ਉਹਦੇ 'ਚ ਵੀ ਉਹ ਕੋਟ ਸੀਗਾ that ਉਹ ਕਹਿੰਦਾ ਸਰੀ ਨੂੰ ਤਾਂ ਚਾਹੀਦੀ ਨਹੀਂ ਕੈਥਲੈਮ ਉਹ ਤਾਂ ਇੱਥੇ ਨਾਲ ਹੀ ਇੱਥੇ ਰੋਇਲ ਕੋਲੰਬੀਅਨ ਸੋ ਫਿਰ ਜਦੋਂ ਸਾਰੇ ਇਕੱਠੇ ਹੋ ਕੇ ਫਰਸਟ੍ਰੇਸ਼ਨ ਦਿਖਾਈ ਆ ਫਿਰ ਹੀ ਉਹਨਾਂ ਨੇ ਚੇਂਜ ਕੀਤਾ ਸੋ ਕੋਲੈਬੋਰੇਸ਼ਨ ਜਿਵੇਂ ਹੁਣ ਆਪਣੀ ਕੋਲੈਬੋਰੇਸ਼ਨ ਹੀ ਆ ਜਿਹੜੇ ਜਿਵੇਂ ਸਰੀ ਬੋਰਡ ਆਫ ਟ੍ਰੇਡ ਜਿਹੜੇ ਹਸਪੀਟਲ ਫਾਊਂਡੇਸ਼ਨਸ ਜਿਹੜੇ ਨੇ ਸਾਰਿਆਂ ਨੇ ਰੌਲਾ ਪਾਇਆ ਜਿਹੜੇ ਇੰਡੀਵਿਜੂਅਲ ਡਿਪਾਰਟਮੈਂਟ ਹੈਡ ਨੇ ਰੌਲਾ ਪਾਇਆ that pushed the Ministry of Health to make a statement ਤੇ ਹੁਣ ਅਸੀਂ ਕਹਿੰਦੇ ਆ ਦੇਖੋ ਅਸੀਂ ਰਿਸਪੈਕਟ ਕਰਦੇ ਹਾਂ ਤੁਸੀਂ ਇਹ ਡਿਸੀਜਨ ਬਣਾਏ ਆ ਅਸੀਂ ਰਿਸਪੈਕਟ ਕਰਦੇ ਹਾਂ that ਤੁਹਾਨੂੰ 2 ਇਲੈਕਸ਼ਨ ਦੇ ਵਿੱਚ ਤੁਸੀਂ ਕਹੀ ਜਾਂਦੇ ਆ that ਨਵਾਂ ਹਸਪੀਟਲ ਆਉਣਾ ਪਰ ਜਿਹੜਾ ਬਣਾਉਣਾ ਨਾ ਤੁਸੀਂ ਚੱਜ ਦਾ ਬਣਾਓ ਆਹ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਦੇਖਣੀਆਂ ਚਾਹੀਦੀਆਂ ਜਦੋਂ ਉਹ ਤੁਸੀਂ ਆਲਰੇਡੀ ਸੋਚ ਕੇ ਬਣਾ ਲਿਆ ਤੁਹਾਡੀ ਸੋਚ ਹੈਗੀ that ਆਹ ਤਾਂ ਬਣਨਾ ਹੀ ਬਣਨਾ ਫਿਰ ਜਿਹੜਾ ਸੈਕੰਡ ਟਾਵਰ ਤੁਸੀਂ ਜਿੱਥੇ ਥਾਂ ਲਿਆ ਹੋਇਆ ਜਿੱਥੇ ਥਾਂ ਹੈਗਾ ਰਾਈਟ ਉੱਥੇ ਤੁਸੀਂ ਬਣਾਓ ਸਹੂਲਤਾਂ ਸਾਰੀਆਂ ਚਾਹੀਦੀਆਂ ਸਾਨੂੰ ਰਾਈਟ ਓਕੇ ਸੋ ਹੁਣ ਆਪਾਂ ਆਵਾਜ਼ ਬਣ ਕੇ ਡੈਫੀਨਿਟਲੀ ਇਹ ਰੈਲੀ ਨੂੰ ਪੂਰਾ ਸਪੋਰਟ ਕਰਨਾ ਹੈ ਇਹ ਰੈਲੀ ਕਿੱਥੇ ਹੋਣ ਜਾ ਰਹੀ ਹੈ ਕਿੱਥੇ ਹੈਗੀ ਹੈ ਅਤੇ ਕਿਹਨੂੰ ਉੱਥੇ ਹੋਣਾ ਚਾਹੀਦਾ ਅਤੇ ਕਿਹਨੂੰ ਸੱਦਾ ਦਿੱਤਾ ਗਿਆ ਹੈ ਉਹਦੇ ਬਾਰੇ ਅਸੀਂ ਗੱਲ ਕਰਦੇ ਜਿੱਦਾਂ ਅਸੀਂ ਬਾਰ ਜ਼ਿਕਰ ਕਰ ਰਹੇ ਹਾਂ ਰੈਲੀ ਹੋਣ ਜਾ ਰਹੀ ਹੈ ਸੈਪਟੈਂਬਰ 9 ਤਰੀਕ ਨੂੰ ਹੈਲਥ ਕੇਅਰ ਨਾਓ ਬ੍ਰਿਜਿੰਗ ਦੀ ਇਕੁਐਲਿਟੀ ਗੈਪ ਸਾਊਥ ਆਫ ਦ ਫਰੇਜ਼ਰ ਡਾਕਟਰ ਰਣਦੀਪ ਗਿੱਲ ਇਹਦਾ ਕੀ ਮਤਲਬ ਆ ਸਾਫ਼ ਲਫ਼ਜ਼ਾਂ ਦੇ ਵਿੱਚ ਦੱਸੋ ਸਾਨੂੰ ਇਹਦਾ ਹੈਗਾ that ਦੇਖੋ ਆਪਾਂ ਨੂੰ ਤਾਂ ਹੀ ਅਸੀਂ ਵਰਤਿਆ ਸੀਗਾ that ਸਾਨੂੰ ਬ੍ਰਿਜ ਲੈ ਕੇ ਹੀ ਹੈਲਥ ਕੇਅਰ 'ਤੇ ਜਾਂਦੇ ਆ ਜਿੱਥੇ ਆਪਣੀ ਕ੍ਰਿਟੀਕਲ ਕੇਅਰ ਮਿਲਦੀ ਆ ਰਾਈਟ ਸੋ ਹੁਣ ਆਪਾਂ ਉਹਨੂੰ ਬ੍ਰਿਜ ਕਰਨਾ ਉਹਦਾ ਮਤਲਬ ਹੈਗਾ ਅਸੀਂ ਆਪਾਂ ਇਕੱਠੇ ਜਿਹੜੀਆਂ ਰਿਸੋਰਸਿਸ ਉਹ ਉੱਥੇ ਮਿਲਦੀਆਂ ਆਪਾਂ ਨੂੰ ਘਰੇ ਲੈ ਕੇ ਆਉਣੀ ਚਾਹੀਦੀਆਂ ਵੀ ਹੈਵ ਟੂ ਬ੍ਰਿੰਗ them closer to us and ਇਹ ਨਾ ਇਕੱਲੀ ਜਸਟ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਵਾਸਤੇ ਨਹੀਂ this is a ਜੋ ਸਰੀ ਮੋਰਲ ਤੁਸੀਂ ਦੇਖਦੇ ਆ ਸਾਰੇ it services everybody right and so ਤੁਸੀਂ ਜਦੋਂ ਆਉਣਾ you're gonna come support the rally to tell your neighbor bring your kids because ਅਸੀਂ ਜਵਾਕਾਂ ਵਾਸਤੇ ਵੀ ਫਾਈਟ ਕਰਦੇ ਹਾਂ ਸਾਡਾ ਭਵਿੱਖ ਆ ਸਾਡੇ ਬੱਚੇ ਸਾਡੇ ਭਵਿੱਖ ਆ ਰਾਈਟ ਡੈਫੀਨਿਟਲੀ ਸੋ ਇਹ ਰੈਲੀ ਕਿੱਥੇ ਹੋਣ ਜਾਣੀ ਹੈ ਥੋੜ੍ਹੇ ਜਿਹੇ ਜਾਣਕਾਰੀ ਦਿਓ ਅਤੇ ਇਹਦਾ ਮੇਨ ਮਕਸਦ ਕੀ ਆ ਰੈਲੀਜ਼ ਆਪਾਂ ਬਹੁਤ ਵੇਖੀਆਂ ਹੁੰਦੀਆਂ ਆਊਟਕਮ ਉਹਨਾਂ ਦੇ ਵਧੀਆ ਹੀ ਚਾਹੀਦੇ ਸਾਨੂੰ ਪਰ ਉਹ ਕਮਿਊਨਿਟੀ ਦੀ ਸਪੋਰਟ ਤੋਂ ਬਿਨਾਂ ਨਹੀਂ ਹੋ ਸਕਦੇ ਸੋ ਥੋੜ੍ਹਾ ਜਿਹਾ ਸਾਨੂੰ ਦੱਸੋ ਇਹਦਾ ਮਕਸਦ ਕੀ ਆ ਕਿਉਂ ਆਪਾਂ ਕਰਾਉਣ ਜਾ ਰਹੇ ਅਤੇ ਕੌਣ ਕਰਾਉਣ ਜਾ ਰਿਹਾ so ਇਹ ਹੈਗਾ Surrey City Hall ਉੱਥੇ ਜਿਹੜਾ ਆਪਣਾ civic center ਹੈਗਾ in between the library and City Hall so ਉੱਥੇ we have capacity for 10,000 people ਅਸੀਂ ਮੰਗਦੇ ਹੈਗੇ that this strong message ਜਾਵੇ to the province that ਆਪਾਂ healthcare community and the community are together ਜਦੋਂ ਆਪਾਂ ਦੇਖਦੇ ਹਾਂ ਜਦੋਂ ਆਪਾਂ ਕੋਈ ਵੀ issue ਹੁੰਦਾ that government ਤੋਂ ਸਾਨੂੰ ਆਏ ਹੁੰਦਾ that ਉਹ ਡਾਕਟਰ ਦੀ ਸ਼ੋਰਟੇਜ ਆ ਉਹ ਨਹੀਂ ਪੇਸ਼ੈਂਟ ਜ਼ਿਆਦਾ ਵਰਤਦੇ ਆ facility but ਆਪਾਂ we don't want that divide and conquer approach ਆਪਾਂ ਹੈਗੇ we are all in this together yeah and so ਆਪਾਂ we want to send a message to the province saying that listen our lives matter too and we need those resources here south of the Fraser right so ਕਿੰਨੇ ਵਜੇ ਸ਼ੁਰੂ ਹੋਣਾ ਇਹ ਰੈਲੀ ਤੇ ਇਹਦੇ ਵਿੱਚ ਕਿਹੜੇ ਬੁਲਾਰੇ ਆ ਰਹੇ ਆ So ਅਸੀਂ ਜਿਹੜੇ ਸਾਰੇ ਹੈਡ ਹੈਗੇ ਆ for our departments ਜਿਹੜੇ ਆਪਣੇ religious leaders ਆਉਗੇ ਆਪਣੇ we have people that have been touched by healthcare they will be there too there'll be stories of outcomes that have happened ਜਿਹੜੇ ਇੱਥੇ Surrey Memorial Hospital ਵਿੱਚ ਹੋਇਆ and ਇਹ 2 ਵਜੇ ਹੋਊਗਾ 2 ਤੋਂ ਲੈ ਕੇ 5 ਵਜੇ ਸਾਡਾ ਟਾਈਮ ਦਿੱਤਾ ਹੋਇਆ ਸਿਟੀ ਹਾਲ ਨੇ that ਅਸੀਂ ਵਰਤ ਸਕਦੇ ਹਾਂ ਉਹਨਾਂ ਦਾ ਥਾਂ obviously ਅਸੀਂ we'll be there for setting up and it will be that's the great so ਇਹਦੇ ਵਿੱਚ ਕਿਹੜੀਆਂ ਏਰੀਆਜ਼ ਆਪਾਂ ਕਵਰ ਕਰ ਰਹੇ ਹਾਂ ਵੇਟ ਟਾਈਮਸ ਕਵਰ ਕਰ ਰਹੇ ਹਾਂ ਪੇਸ਼ੈਂਟ ਕੇਅਰ ਕਵਰ ਕਰ ਰਹੇ ਹਾਂ ਇਕੁਇਪਮੈਂਟ ਕਵਰ ਕਰ ਰਹੇ ਹਾਂ ਕਿਹੜੀਆਂ ਚੀਜ਼ਾਂ ਜ਼ਿਆਦਾ ਜਿਹਦੇ 'ਤੇ ਅਸੀਂ ਹਾਈਲਾਈਟ ਅਤੇ ਫੋਕਸ ਕਰ ਰਹੇ ਹਾਂ so the top 3 are acute care beds ਜਿਹੜੀ capacity ਹੈਗੀ ਆ ਜਿਹੜੀ OBGYN ਦੀ ਜਿਹੜੀ delivery capacity ਜਿਹੜੀ critical care ਦੀ ਜਿਹੜੀ ਹੁੰਦੀ ਹੈ ਜਿਹੜੇ ਸਾਡੇ sickest kids ਜਿਹੜੇ ਹੈਗੇ ਆ ਉਹਨਾਂ ਦੀ ਜਿਹੜੀ ICU ਵਾਸਤੇ that's what we're trying to cover the most right
Those are the ਮੈਨੂੰ biggest ਲੱਗਦਾ pain points. ਸਰੀ ਦੇ ਵਿੱਚ ਪਹਿਲੀ ਵਾਰੀ ਇੱਦਾਂ ਦੀ ਰੈਲੀ ਹੋਣ ਜਾ ਰਹੀ ਹੈ ਨਾ। ਮੈਨੂੰ ਲੱਗਦਾ ਕਿ ਕਦੀ ਨਹੀਂ ਇੱਦਾਂ ਹੋਇਆ ਕਿ ਅਸੀਂ ਇਕੱਠੇ ਹੋ ਕੇ ਬਾਹਰ ਜਾ ਕੇ ਪਬਲਿਕਲੀ ਅਸੀਂ ਇਹਦੇ ਬਾਰੇ ਗੱਲ ਕੀਤਾ ਕਿ ਦੇਖੋ ਆਹ ਸਾਡੇ ਕੰਸਰਨਸ ਹੈਗੇ ਆ, ਜਾਂ ਵਾਕਿਆ ਆ ਇਹ ਹੋ ਰਿਹਾ। ਬਿਕਾਜ਼ ਅਸੀਂ ਜਦੋਂ ਕੁਛ ਪੇਸ਼ੈਂਟਸ ਨਾ ਹੁੰਦਾ ਆ, ਜਾਂ ਫਿਰ ਉਹ ਮੀਡੀਆ ਨੂੰ ਫੋਨ ਕਰਦੇ ਆ, ਟਾਕ ਸ਼ੋਜ਼ ਦੇ ਉੱਤੇ ਜਾਂਦੇ ਆ, ਜਾਂ ਫਿਰ ਨਿਊਜ਼ਪੇਪਰਸ ਨਾਲ ਗੱਲਬਾਤ ਕਰਦੇ ਆ ਕਿ ਆਹ ਸਾਡੇ ਨਾਲ ਹੋਇਆ। ਸੋ ਉੱਥੇ ਓਪਨ ਮਾਈਕ ਵੀ ਹੋਊਗਾ ਜੇ ਕਿਸੇ ਨੇ ਆ ਕੇ ਆਪਣੀ ਗੱਲਬਾਤ ਕਰਨੀ ਹੋਵੇ। ਉੱਥੇ ਅਨਫੋਰਚੂਨੇਟਲੀ ਅਸੀਂ ਓਪਨ ਮਾਈਕ ਨਹੀਂ ਕਰਨਾ, ਰਾਈਟ, ਬਿਕਾਜ਼ ਥੋੜ੍ਹਾ ਜਿਹਾ ਹਾਰਡ ਹੋ ਜਾਂਦਾ ਅਸੀਂ ਕੰਟਰੋਲ ਕਰਨ ਨੂੰ, ਲਾਈਕ ਕਿਹਨੂੰ ਅਸੀਂ ਸਪੇਸ ਦੇਈਏ, ਬਿਕਾਜ਼ ਸਾਨੂੰ ਹੈਗਾ ਦੈਟ ਸਾਰਿਆਂ ਦੀ ਵੋਇਸ ਇਕੁਅਲੀ ਹੀਅਰ ਹੋਣੀ ਚਾਹੀਦੀ ਹੈ। ਐਂਡ ਕਦੇ ਅਸੀਂ ਵੀ ਅੱਕੇ ਹੋਏ ਹਾਂ ਦੈਟ ਅਸੀਂ ਕਲੋਜ਼ ਡੋਰ ਮੀਟਿੰਗਸ ਦੇ ਵਿੱਚ ਗੱਲ ਕਰਕੇ ਅੱਕ ਗਏ, ਦੈਟ ਉਹਦੇ 'ਚ ਕੋਈ ਰਿਜ਼ਲਟ ਤਾਂ ਹੁੰਦਾ ਨਹੀਂਗਾ। ਸੋ ਵੀ ਵਾਂਟ ਟੂ ਬ੍ਰਿੰਗ ਇਟ ਟੂ ਲਾਈਟ ਐਂਡ ਮੇਕ ਸ਼ੋਰ ਦੈਟ ਜਿਹੜੀ ਆਪਣੀ ਕਮਿਊਨਿਟੀ ਹੈਗੀ ਹੈ, ਜਦੋਂ ਤੁਸੀਂ ਹੁਣ ਨੈਕਸਟ ਜਦੋਂ ਅਸੀਂ ਬਹਿੰਦੇ ਹਾਂ ਕੋਈ MLA ਨਾਲ ਔਰ ਮਿਨਿਸਟਰ ਨਾਲ ਔਰ ਕਿਸੇ ਨਾਲ, ਤੁਸੀਂ ਉਹਨਾਂ ਨੂੰ ਇਹੀ ਗੱਲਾਂ ਪੁੱਛ ਸਕਦੇ ਆ, ਪੁੱਛੋ ਤੁਸੀਂ, ਬਿਕਾਜ਼ ਹੁਣ ਵੀ ਆਰ ਟਰਾਈਂਗ ਟੂ ਮੇਕ ਇਟ ਪਬਲਿਕ। ਸੋ ਜਿਹੜੇ ਹੁਣ ਜਿਹੜੇ ਹੈਲਥ ਕੇਅਰ ਦੀ ਜਿਹੜੀ ਆਪਣੀ ਹੈਗੀ ਹੈ ਸੋਲੂਸ਼ਨ, ਇਹ ਤਾਂ ਤੁਹਾਡੇ ਪੈਸਿਆਂ ਦੀ ਸੋਲੂਸ਼ਨ ਹੈ, ਤੁਸੀਂ ਤਾਂ ਆਲਰੇਡੀ ਦਿੱਤੇ ਹੋਏ ਆ ਪੈਸੇ। ਸੋ ਵੀ ਜਸਟ ਵਾਂਟ ਟੂ ਬ੍ਰਿੰਗ ਇਟ ਟੂ ਲਾਈਟ। ਅਸੀਂ ਕੁਛ ਗਲਤ ਨਹੀਂ ਕਹਿੰਦੇ, we're not living in ਇਹ ਕੋਈ ਪ੍ਰਾਈਵੇਟ ਕੇਅਰ ਨਹੀਂਗਾ ਕੁਛ, this is not private insurance, this is all public funds। and so ਅਸੀਂ ਕਹਿੰਦੇ that ਜਿਹੜੀ ਇਹਨਾਂ ਦੀ allocation ਹੈਗੀ ਹੈ ਰਿਸੋਰਸ ਦੀ, it should be equal। and ਆਪਾਂ equally ਦਿੰਦੇ ਆਏ ਤਾਂ ਹੈ ਨਹੀਂ ਕਿ ਆਪਾਂ ਘੱਟ ਪੈਸੇ ਦਿੰਦੇ ਇੱਥੇ, ਆਪਣੇ ਉਨੇ ਹੀ ਪੈਸੇ ਇੱਥੋਂ ਜਾਂਦੇ ਆ ਜਿੰਨੇ ਵੈਂਕੂਵਰ ਜਾਂਦੇ ਆ। and why are we getting less money spent back here? So ਹੁਣ so ਤਾਂ ਹੀ ਅਸੀਂ ਰੈਲੀ ਕਰਦੇ ਹਾਂ, so that we have a collaborative galvanized voice, that ਸਾਰੇ ਆਪਾਂ ਇਕੱਠੇ ਹੈਗੇ ਆ for one to improve the care। ਗ੍ਰੇਟ। ਐਂਡ ਇੱਕ ਵਾਰੀ ਫਿਰ ਅਖੀਰ ਦੇ ਵਿੱਚ, ਕਿਉਂਕਿ ਟਾਈਮ ਆਪਣੇ ਕੋਲ ਬਿਲਕੁਲ ਥੋੜ੍ਹਾ ਰਹਿ ਗਿਆ ਹੈ, ਡਾਕਟਰ ਰਣਦੀਪ ਗਿੱਲ ਸਾਡੇ ਨਾਲ ਇੱਥੇ ਪਹੁੰਚੇ ਹੋਏ ਆ, ਅਤੇ ਤੁਸੀਂ ਅੱਜ ਕੋਈ ਵੀ ਸਾਡੇ ਲਿਸਨਰਸ ਵਾਸਤੇ ਕੋਈ ਸੁਨੇਹਾ ਦੇਣਾ ਚਾਹੁੰਦੇ, ਕੋਈ ਮੈਸੇਜ ਅਖੀਰ ਦੇ ਵਿੱਚ? ਰੈਲੀ ਹੋਣ ਜਾ ਰਹੀ ਆ, ਤੁਹਾਨੂੰ ਵੀ ਪਤਾ ਵੀ ਜਿਹੜੇ ਸਾਡੇ ਗੰਭੀਰ ਹਾਲਾਤ ਹੋਏ ਆ ਸਰੀ ਮੈਮੋਰੀਅਲ ਹਸਪੀਟਲ ਵਿੱਚ, ਖਾਸ ਕਰਕੇ ਐਮਰਜੈਂਸੀ ਦੇ ਵਿੱਚ, ਕਰਕੇ ਤੁਸੀਂ ਫਰੰਟ ਲਾਈਨ ਵਰਕਰ ਹੈਗੇ ਆ, ਤੁਸੀਂ ਉੱਥੇ 10 ਸਾਲ ਹੋ ਕੇ ਤੁਹਾਨੂੰ ਕੰਮ ਕਰਦੇ ਨੂੰ, ਤੁਹਾਨੂੰ ਵੀ ਦਿਸਦਾ ਆ, ਐਂਡ ਤੁਸੀਂ ਵੀ ਕਮਿਊਨਿਟੀ ਦੇ ਨਾਲ ਖੜ੍ਹੇ ਹੋਏ ਆ ਇਹਦੇ ਵਿੱਚ। ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਅਖੀਰ ਦੇ ਵਿੱਚ? ਮੈਸੇਜ ਤਾਂ ਇਹੀ ਹੈ ਦੈਟ ਅਸੀਂ ਤੁਹਾਡੇ ਨਾਲ ਆ, ਐਂਡ ਜਿਹੜੀ ਤੁਹਾਡੀ ਹੈਲਥ ਆ ਸਾਨੂੰ ਬਹੁਤ ਇੰਪੋਰਟੈਂਟ ਹੈਗੀ ਹੈ। ਸਾਰੇ ਆਲ ਆਫ ਆਰ ਜਿਹੜੇ ਸਰੀ ਵਿੱਚ ਵੀ ਜਾਂਦੇ, 95% ਸਾਡੇ ਡਾਕਟਰ ਵੈਂਕੂਵਰ ਤੋਂ ਆਉਂਦੇ ਆ, ਇੱਥੇ ਕੰਮ ਕਰਦੇ ਆ, ਰਾਈਟ। ਐਂਡ ਐਂਡ ਸਾਨੂੰ ਹੈਗਾ ਦੈਟ ਨਾਟ ਓਨਲੀ ਦੈਟ ਤੁਹਾਡੀ ਹੈਲਥ ਕੇਅਰ ਵਧੇ ਔਰ ਬੈਟਰ ਹੋਵੇ, ਤੁਹਾਡੇ ਜਵਾਕਾਂ ਦੀ ਵੀ ਹੋਵੇ ਅਤੇ ਆਪਣੀ ਨੈਕਸਟ ਜਨਰੇਸ਼ਨ ਦਾ ਵੈਸੇ ਹੋਵੇ। ਸੋ ਜਦੋਂ ਆਪਾਂ ਹੁਣ ਕੋਈ ਸਟੈਂਸ ਲਈਏ ਅਤੇ ਕੁਛ ਕਰੀਏ, ਆਪਣੀ ਫਿਊਚਰ ਜਨਰੇਸ਼ਨਸ ਨੂੰ ਹੀ ਫਾਇਦਾ ਹੈਗਾ। ਸੋ ਲੈਟਸ ਗੈਟ ਟੂਗੈਦਰ, ਐਂਡ ਮੈਂ ਸਾਰਿਆਂ ਨੂੰ ਹੋਪ ਕਰਦਾ ਦੈਟ ਸੈਪਟੈਂਬਰ 9 ਨੂੰ ਮੈਂ ਉਹਨਾਂ ਨੂੰ ਦੇਖੂੰ ਉੱਥੇ। ਡੈਫੀਨਿਟਲੀ। ਐਂਡ ਅਸੀਂ ਵੀ ਬਾਰ-ਬਾਰ ਸਾਡੇ ਸ਼ੇਰੇ-ਪੰਜਾਬ ਪਲੇਟਫਾਰਮ ਦੇ ਉੱਤੇ ਇਹੀ ਤੁਹਾਨੂੰ ਰਿਕੁਐਸਟ ਕਰਾਂਗੇ, ਅਤੇ ਤੁਹਾਨੂੰ ਅਸੀਂ ਰਿਮਾਈਂਡ ਵੀ ਕਰਾਂਗੇ ਇਸ ਰੈਲੀ ਬਾਰੇ। ਸੋ ਅੱਜ ਤੁਸੀਂ ਡਾਕਟਰ ਗਿੱਲ ਅੱਜ ਟਾਈਮ ਕੱਢ ਕੇ ਸਾਡੇ ਸਟੂਡੀਓ ਆਏ, ਬੜੀ ਤੁਸੀਂ ਵਧੀਆ ਅਤੇ ਇੰਪੋਰਟੈਂਟ ਜਾਣਕਾਰੀ ਸਾਨੂੰ ਅਤੇ ਸਾਡੇ ਲਿਸਨਰਸ ਨੂੰ ਦਿੱਤੀ ਆ। ਸੋ ਬਾਰ-ਬਾਰ ਪਲੀਜ਼ ਇੱਦਾਂ ਆਉਂਦੇ ਰਹੋ, ਸਾਨੂੰ ਅਪਡੇਟਸ ਦਿੰਦੇ ਰਿਹਾ ਕਰੋ। ਐਂਡ ਅਸ ਐਜ਼ ਅ ਕਮਿਊਨਿਟੀ, ਐਜ਼ ਅ ਰੇਡੀਓ ਪਲੇਟਫਾਰਮ, ਵੀ ਸਟੈਂਡ ਵਿਥ ਯੂ, ਐਂਡ ਬੈਸਟ ਆਫ ਲੱਕ ਐਟ ਦ ਰੈਲੀ, ਐਂਡ ਵੀ ਰੀਅਲੀ ਹੋਪ ਦੈਟ ਯੂਰ ਵੋਇਸ ਵਿਲ ਲੌਬੀ ਚੇਂਜ। Thank you so much. Thank you.